अभी ਨਾ ਚੇਨ ਚਾੜੀ ਹੁਣ ਫਿਰ ਤੇ ਕੋਈ ਮਸਲਾ ਹਾਂਜੀ ਮੈਂ ਚੇਨ ਚਾੜੀ ਹੁਣ ਫਿਰ ਕੁਝ ਮਸਲਾ ਕੋਈ ਚੈਨ ਮੈਂ ਰਾਤੀ ਚਾੜੇ ਨਾ ਅੱਛਾ ਮੈਂ ਆਖਵਾ ਕੁਕ ਪਰਫੈਨ ਹੈ ਨਾ ਅਗਰ ਰੋਲਾ ਜੇ ਦੋ ਤਰੇ ਦੜੇ ਹੋਰ ਹੈ ਜੀ ਮਰਤ ਦੀ ਤਾਂ ਕਾ ਦਿਨ ਲੇਕਿਨ ਜਿਹੜੀ ਪਈ ਗਈ ਨੇ ਕਿਹੜਾ ਪਿਗਲਣਾ ਹੈ ਨਾ ਨਹੀਂ ਨਾ ਇਹ ਤਾਂ ਪਿਗਲਣੇ ਵਾਲਾ ਤਾਂ ਮਤਲਬ ਹੈ ਕੋਈ ਸੂਰਤ ਹੀ ਕੋਈ ਜੀ ਤੁਸੀਂ ਆਨੇ ਤੋਂ ਬਾਅਦ ਸਾਨੇ ਘਰੇ ਦਾਲ ਦਾ ਉੱਤਰ ਤਾਂ ਕੋਈ ਬੰਦਾ ਨਹੀਂ ਗਿਆ ਨਾ ਬਲਡੋਜ਼ਰ ਅੱਛਾ ਇੱਥੇ ਫੇਰ ਲੱਗੇ ਆ ਸਫਾਈ ਵਾਸਤੇ ਉੱਧਰ ਕੋਈ ਨਹੀਂ ਯੰਤਰੋ ਵਿੱਚ ਵੀ ਸਤਰੀ ਹੈ ਚੰਦਰ ਦੇ ਬੋਝ ਆ ਦਾ ਉਹ ਤਾਂ ਸਫਾਈ ਕੋਈ ਨਹੀਂ ਨਾ ਤੁਹਾਨੂੰ ਲੈਂਦੀ ਨਹੀਂ ਫਿਰ ਤੇ ਆਉਂਦੇ ਆ ਨਾ ਨਾ ਹੁਣ ਲੱਗੇ ਆ ਨਹੀਂ ਬਲਡੋਜ਼ਰ ਮਾਰਨ ਨਾ ਸਾਡੇ ਯਾਰ ਪਾਸ ਪਹਿਲਾਂ ਹੀ ਮਾਰ ਆਏ ਲੇਕਿਨ ਉਹ ਗਲੀਆਂ ਵਿੱਚ ਸਤਰੀ ਹੈ ਗਲੀਆਂ ਚ ਮਾਰਨੇ ਨਾ ਕਿਉਂਕਿ ਜ਼ਿਆਦਾ ਖਤਰਨਾਕ ਗਲੀ ਹੈ ਸਾਡੇ ਵਾਲੀ ਉਹ ਗਲੀ ਤਾਂ ਬਹੁਤ ਖਤਰਨਾਕ ਹੈ ਇਹ ਮਾਰੀ ਨੇ ਨਾ ਪਰ ਜਾ ਇਹ ਉੱਪਰਲੇ ਪਾਸੋਂ ਜਿਹੜੀ ਸੜਕ ਨਹੀਂ ਉਧਰੋਂ ਮਾਰ ਕੇ ਆਏ ਨਾ ਜਾ ਜਾ ਤੁਸੀਂ ਇੱਥੋਂ ਜਾਂਦੇ ਜਾ ਨਾ ਉਧਰੋਂ ਪਏ ਵੈਸੇ ਲੈਂਦਾ ਹਾਂ ਲੇਕਿਨ ਕੱਲ ਦੀ ਬਰਫ਼ ਪਈ ਹੈ ਤਾਂ ਇੱਧਰੋਂ ਹੀ ਜਾਂਦਾ ਹਾਂ ਕਿਆ ਜੇ ਜ਼ਿਆਦਾ ਬਰਫ਼ ਸੀ ਨਾ ਉਧਰੋਂ ਮੈਂ ਹਟਾ ਹੀ ਨਾ ਪਵਾਂ ਲੇਕਿਨ ਇਹ ਸਾਹਮਣੇ ਫੈਕਟਰੀ ਹੈ ਕੰਮ ਤਾਂ ਬੜਾ ਨੇੜੇ ਹੈ ਕੰਮ ਬਹੁਤ ਨੇੜੇ ਹੈ ਤਾਂ ਕੋ ਜੋ ਅੱਲੇ ਹੀ ਮਨਜ਼ੂਰ ਹੋ ਸੀ ਮਤਲਬ ਜਾ ਅਗਰ ਦਾਣਾ ਪਾਣੀ ਇੱਥੇ ਹੈ ਜਾ ਤਾਂ ਉਹ ਜੇ ਮਾਲਕ ਬਹੁਤ ਚੰਗਾ ਬੰਦਾ ਹੈ ਤੁਸੀਂ ਕੀ ਆਖਦੇ ਹੋ ਸਾਹਿਬ ਕਿਸੇ ਕੰਮ ਵਿੱਚ ਮਦਦ ਨਾ ਕੋਈ ਚੱਕਰ ਨਾ ਬਸ ਦਸਿਸ ਕੋਲ ਮੇਰੀ ਇੱਥੇ ਕੀਤਾ ਉੱਥੇ ਕੰਮ ਕਰਦੀ ਰਹੀ ਹਾਂ ਫਲਾਣੀ ਫਲਾਣੀ ਜਗ੍ਹਾ 'ਤੇ ਕੀਤਾ ਕੰਮ ਅਤੇ ਬਈ ਹੁਣ ਮੈਂ ਅਪ੍ਰੈਲ ਦੀ ਵਿਹਲੀ ਸਾਂ ਘਰ ਹੀ ਕਰਦੀ ਹਾਂ ਕੰਮ ਮੇਰਾ ਮੈਂ ਇਹਨੂੰ ਆਖਿਆ ਸੀ ਮੈਂ ਉੱਥੇ ਕੰਮ ਕਰਦੀ ਹਾਂ ਤਾਂ ਹੁਣ ਅੱਬੇ ਦੀ ਪੈਨਸ਼ਨ ਹੋ ਗਈ ਤਾਂ ਹੁਣ ਕਲਿਆ ਨਹੀਂ ਜਾਣਾ ਚਾਹੁੰਦੀ ਨਾ ਉੱਥੇ ਤਾਂ ਜਿਸ ਵਜ੍ਹਾ ਤੋਂ ਇੱਥੇ ਲੁੱਟਦੀ ਹੈ ਕੰਮ ਨੇੜੇ ਲੱਭ ਜਾਵੇ ਹਾਂ ਠੀਕ ਹੈ ਨਾ ਕਲਿਆ ਨਾ ਜਾਣਾ ਪਵੇ ਬਈ ਆਖਿਓ ਉਹ ਬੁਲਾਉਂਦੇ ਹਨ ਲੇਕਿਨ ਮੈਂ ਹੁਣ ਕਲਿਆ ਜਾ ਨਾ ਸਕਦੀ ਬਈ ਆਹੋ ਤੇ ਵੈਸੇ ਫੋਨ ਲਾਜ਼ਮੀ ਉੱਥੇ ਕਰਕੇ ਪਤਾ ਕਰ ਸਕਦਾ ਉਹ ਕੈਸੀ ਹੈ ਕੰਮ ਸਹੀ ਕਰਦੀ ਹੈ ਇਹ ਉਹ ਕੋਈ ਨਹੀਂ ਪਰੇਸ਼ਾਨ ਹਾਂ ਕਿਉਂਕਿ ਇਹ ਫੋਨ ਲਾਜ਼ਮੀ ਕਰਦੇ ਉਹ ਬਾਬੂ ਹੈ ਇੱਥੇ ਰਹਿੰਦੀ ਮੈਂ ਤੂੰ ਚੱਲ ਕੇ ਜਾ ਸਕਦਾ ਇੱਧਰ ਕਰਨੀ ਹੈ ਨਾ ਚੱਲ ਕੇ ਤੂੰ ਉੱਥੇ ਜਾ ਉਹ ਨਾ ਕੰਮ ਠੀਕ ਹੀ ਹੈ ਐਤਵਾਰ ਨੂੰ ਵੀ ਉੱਥੇ ਕੰਮ ਹੀ ਰਹਿੰਦਾ ਕੱਲ ਸਾਹਮਣੇ ਗੱਡੀ ਖਲੋਤੀ ਸੀ ਨਾ ਉਹਦਾ ਆਂਟੀ ਨਾ ਬਾਹਰ ਸੀ ਨਾ 8 ਵਜੇ ਮੈਂ ਕੰਮ ਸ਼ੁਰੂ ਕੀਤਾ ਅਤੇ ਜਿਹੜੇ 2 ਹੋਏ ਨਾ ਅਤੇ ਉਹ ਆਂਟੀ ਨਾ ਵੀ ਵਿਚਵਾੜ ਗਏ ਇਤਨੀ ਬਰਫ਼ ਪਈ ਹੈ ਹਾਂ ਇਹ ਇੰਨਾ ਕੰਮ ਤੇ ਇੱਕ ਮਸ਼ੀਨ ਹੈ ਨਾ ਕੰਪਿਊਟਰ ਨਾਲ ਚੱਲਦੀ ਹੈ ਉੱਥੇ ਲੇਕਿਨ ਮੁੜਾ ਹੀ ਰੱਖ ਸਕਦਾ ਉੱਥੇ ਕੰਮ ਹੋਵੇ ਨਾ ਉਹ ਫਿਰ ਬੜਾ ਬਿਹਤਰੀਨ ਕੰਮ ਹੈ ਚਲੋ ਇੱਥੇ ਹੀ ਬਸ ਮੈਂ ਇੱਥੋਂ ਇੱਧਰ ਕਰਨਾ ਬੰਦ ਕਰ ਦਿੱਤਾ